ਦੋਸਤੋ ਪੁਰਤਗਾਲ ਆਏ ਦਿਨ ਕੋਈ ਨਾ ਕੋਈ ਨਵੀਂ ਜਿਹੜੀ ਹੈ ਚਰਚਾ ਦਾ ਵਿਸ਼ਾ ਛਿੜਿਆ ਰਹਿੰਦਾ। ਦੋ ਤਿੰਨ ਕਮੈਂਟ ਮੈਨੂੰ ਆਏ ਆ ਇਹੋ ਜਿਹੀ ਜਾਣਕਾਰੀ ਵਾਸਤੇ ਕਿ ਪੁਰਤਗਾਲ ਦਾ ਪਾਸਪੋਰਟ ਵਾਕਈ 10 ਸਾਲ ਬਾਅਦ ਹੁਣ ਮਿਲੇਗਾ, ਤੇ ਜੇ ਮਿਲੇਗਾ ਇਹ ਕਿਵੇਂ ਮਿਲੇਗਾ, ਕਿਉਂਕਿ ਬਹੁਤ ਸਾਰੀਆਂ ਵੀਡੀਓ ਸਪਰੈਡ ਹੋ ਰਹੀਆਂ YouTube ਤੇ। ਸੋ ਅੱਜ ਆਪਾਂ ਇਸ ਤੇ ਹੀ ਗੱਲ ਕਰਾਂਗੇ ਕਿਉਂਕਿ ਬਹੁਤ ਵੀਰ ਭੈਣ ਭਰਾਵਾਂ ਦੇ ਜਿਨ੍ਹਾਂ ਨੇ ਫਾਈਲ ਬੈਕਲੌਗ ਤੋਂ TRC ਕਾਰਡ ਤੱਕ ਜਿਹੜੇ 5 ਸਾਲ ਹੋ ਗਏ ਆ, ਤੇ ਹੁਣ ਇਹੀ ਆਉਂਦੇ ਕਿ ਅਸੀਂ ਆਪਣਾ 5 ਸਾਲਾਂ ਵਾਲਾ ਕਾਨੂੰਨ ਦੇ ਆਧਾਰ ਤੇ ਲਾ ਸਕਦੇ ਹਾਂ ਜਾਂ ਸਾਨੂੰ 10 ਸਾਲ ਉਡੀਕ ਕਰਨੀ ਪਊਗੀ। ਸੋ ਜਿਹੜੀਆਂ ਵੀ ਚੀਜ਼ਾਂ ਵਾ ਆਪਾਂ ਤੁਹਾਡੇ ਸਾਹਮਣੇ ਰੱਖਾਂਗੇ। ਸੋ ਜੇ ਤੁਸੀਂ ਪੁਰਤਗਾਲ ਦਾ ਪਾਸਪੋਰਟ ਲੈਣਾ ਚਾਹੁੰਦੇ ਆ, ਵੀਡੀਓ ਤੁਹਾਡੇ ਵਾਸਤੇ ਬਹੁਤ ਅਹਿਮ ਤੇ ਜ਼ਰੂਰੀ ਹੈ, ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ। ਸੋ ਆਪਾਂ ਪਹਿਲਾਂ ਗੱਲ ਦੱਸ ਦਈਏ ਕਿ ਪਿੱਛੇ ਜਿਹੜਾ ਕਾਨੂੰਨ ਆਇਆ ਸੀ, ਤੁਹਾਨੂੰ ਵੀ ਪਤਾ ਹੋਏਗਾ ਪਾਰਲੀਮੈਂਟ 'ਚ, ਕਿ ਪਾਸਪੋਰਟ ਜਿਹੜਾ ਮਿਲੇ ਉਹ ਬੰਦੇ ਨੂੰ ਰੈਜ਼ੀਡੈਂਸੀ 10 ਸਾਲ ਜਦ ਹੋ ਜਾਵੇ। ਰੈਜ਼ੀਡੈਂਸੀ ਦਾ ਨਾਲ ਇਹ ਵੀ ਆਇਆ ਸੀ ਕਿ ਜਦ ਤੱਕ ਕਾਰਡ ਨਹੀਂ ਮਿਲਦਾ ਉਹਦੀ ਰੈਜ਼ੀਡੈਂਸੀ ਕਾਊਂਟ ਨਹੀਂ ਹੋਏਗੀ। ਸੋ ਉਹ ਕਾਨੂੰਨ ਜਿਹੜਾ ਸੀ ਖਾਰਜ ਕਰ ਦਿੱਤਾ ਗਿਆ ਸੀ ਕੌਂਸਟੀਟਿਊਸ਼ਨਲ ਕੋਰਟ ਦੁਆਰਾ, ਤੇ ਪੁਰਾਣੇ ਜਿਹੜੇ ਪ੍ਰੈਜ਼ੀਡੈਂਟ ਸੀਗੇ ਉਹਨਾਂ ਨੇ ਵੀ ਇਸ ਨੂੰ ਸਾਈਨ ਨਹੀਂ ਕੀਤੇ ਸੀਗੇ। ਦੁਬਾਰਾ ਇਹ ਗਿਆ, ਦੁਬਾਰਾ ਰਿਫਾਈਨ ਹੋ ਕੇ ਫੇਰ ਪਾਰਲੀਮੈਂਟ 'ਚ ਆਇਆ, ਤੇ ਕੁਛ ਇਸ ਤੇ ਜਿਹੜੀਆਂ ਫੇਰ ਪੱਤੀਆਂ ਜਿਹੜੀਆਂ ਕੋਰਟ ਨੇ ਜਿਤਾਈਆਂ ਸੀਗੀਆਂ। ਪਰ ਅੱਜ ਦੀ ਤਰੀਕ ਜਿਹੜੇ ਕਾਨੂੰਨ ਵਾ 10 ਸਾਲ ਵਾਸਤੇ ਦੁਬਾਰਾ ਫਿਰ ਜਿਹੜੀ ਹੈ ਚਰਚਾ ਛਿੜ ਪਈ ਆ ਪਾਰਲੀਮੈਂਟ ਦੇ ਵਿੱਚ। ਸੋ ਜਿਹੜੀ ਚੀਜ਼ ਦਾ ਕੋਰਟ ਨੇ ਕੀਤਾ ਸੀ ਖੰਡਨ ਕਿ ਇਹ ਤੁਸੀਂ ਨਹੀਂ ਕਹਿ ਸਕਦੇ ਕਿ ਬੰਦੇ ਨੂੰ ਬਈ ਇੱਕ ਨੂੰ ਤੁਸੀਂ 7 ਸਾਲ ਦਾ ਦੇ ਦਿਓ, ਦੂਜੇ ਨੂੰ 10 ਸਾਲ ਦਾ ਦੇ ਦਿਓ। ਬਾਕੀ ਹਾਂ ਇਹ ਹੋ ਸਕਦਾ ਕਿ ਬੰਦੇ ਨੂੰ ਕੰਟੀਨਿਊਸਲੀ ਜਿਹੜਾ ਸਟੇ ਕਰਨਾ ਪਵੇ, ਉਹਦੇ ਮਤਲਬ ਕੋਈ ਇਹੋ ਜਿਹਾ ਤੁਸੀਂ ਲੈ ਕੇ ਆਓ ਜੇ ਕਾਨੂੰਨ ਇੰਪਲੀਮੈਂਟ ਕਰਾਉਣਾ ਕਿ ਬੰਦਾ ਜਿਹੜਾ ਹਰ ਵਾਰ ਜਿਹੜਾ ਇੱਥੇ ਟੈਕਸ ਦੇ ਰਿਹਾ, ਕੰਮ ਕਰ ਰਿਹਾ, ਆਪਣੀ ਫੈਮਿਲੀ ਨਾਲ ਰਹਿ ਰਿਹਾ ਤੇ ਐਂਟੀਗ੍ਰਿਟੀ ਕਲਚਰ 'ਚ ਘੁਲਿਆ ਵਾ, ਤਾਂ ਉਸ ਨੂੰ ਕਿਸ ਤਰਜ਼ ਦੇ ਤੁਸੀਂ ਚਾਹ ਰਹੇ ਆ 10 ਸਾਲਾਂ ਬਾਅਦ ਦਿੱਤਾ ਜਾਵੇ। ਇਹ ਮੁਸੀਬਤ ਜਿਹੜੀ ਆ ਪੁਰਤਗਾਲ ਸਰਕਾਰ ਨੂੰ ਲੈ ਡੁੱਬੇਗੀ, ਮੈਂ ਤੁਹਾਨੂੰ ਦੱਸਦਾ ਵਾਂ। ਕਿਉਂਕਿ ਪੁਰਤਗਾਲ ਭਾਵ ਕੋਈ ਵੀ ਮੁਲਕ ਵਾ, ਇੱਥੇ ਜਿਹੜੀ ਓਲਡ ਏਜ ਪਾਪੂਲੇਸ਼ਨ ਜ਼ਿਆਦਾ ਵਾ ਯੂਰਪ 'ਚ, ਤੇ ਇਹਨਾਂ ਨੂੰ ਲੇਬਰ ਦੀ ਲੋੜ ਆ। ਲੇਬਰ ਇਹਨਾਂ ਨੇ ਪਤਾ ਕਰਨੀ ਮਾਈਗ੍ਰੈਂਟਸ ਨੇ ਆ, ਚਾਹੇ ਇਹਨਾਂ ਦੀਆਂ ਕਲੋਨੀਆਂ ਤੋਂ ਬੰਦੇ ਆ ਜਾਣ ਜਾਂ ਏਸ਼ੀਆ ਤੋਂ ਆ ਜਾਣ। ਸੋ ਇਸ ਕਰਕੇ ਇਹ ਜਿਹੜਾ ਚੇਗਾ ਦਾ ਜਿਹੜਾ ਚਾਅ ਵਾ ਬਹੁਤ ਹੀ, ਤੁਸੀਂ ਵੀ ਦੇਖ ਲਿਓ, ਇਹ ਸਾਲ ਦੇ ਵਿੱਚ ਜਿਹੜਾ ਜਾਂਦਾ ਲੱਗਣਾ। ਕਿਉਂਕਿ ਪੁਰਤਗਾਲ ਦੀ ਇਕੋਨਮੀ ਜਿਹੜੀ ਆ, ਕੰਸਟਰਕਸ਼ਨ ਦਾ ਜਿਹੜਾ ਇੱਥੇ ਕਾਫੀ ਬੋਲਬਾਲਾ ਸੀਗਾ, ਉਹ ਹੁਣ ਉਹ ਫੀਲਡ ਵਿੱਚ ਜਿਹੜੀ ਆ ਘਟਦਾ ਜਾ ਰਿਹਾ, ਸਲੋ ਹੁੰਦਾ ਜਾ ਰਿਹਾ। ਕਾਰਨ ਕੀ ਹੈ? ਲੇਬਰ ਹੈ ਨਹੀਂ, ਬੰਦੇ ਚਾਹੀਦੇ। ਹੁਣ ਜਿਹੜੇ ਪੁਰਾਣੇ ਆ ਉਹ ਇਹ ਰੌਲਾ ਪਾਉਂਦੇ ਭਾਈ ਸਾਨੂੰ ਕੰਮ ਤੇ ਰੱਖ ਲਓ, ਤੁਸੀਂ ਪਿੱਛੋਂ ਕਿਉਂ ਮੰਗਾਉਣੇ ਆ D1 ਵੀਜ਼ਾ ਦੇ ਵਰਕ ਪਰਮਿਟ ਤੇ। ਪਰ ਗੱਲ ਇਹ ਆ ਕਿ ਪ੍ਰੋਜੈਕਟ ਜਿਹੜੇ ਸੀ ਬਹੁਤ ਵਧੀਆ ਚੱਲਦੇ ਬੰਦ ਹੋ ਗਏ। ਹੁਣ ਜੇ ਪ੍ਰੋਜੈਕਟ ਹੀ ਬੰਦ ਹੋ ਗਿਆ ਤਾਂ ਕੰਮ ਕਿੱਥੋਂ ਮਿਲੂਗਾ? ਪੁਰਾਣਿਆਂ ਨੇ ਆਪੇ ਵਿਹਲੇ ਘੁੰਮਣਾ। ਸੋ ਇਦਾਂ ਦੀਆਂ ਚਰਚਾਵਾਂ ਦੇ ਵਿਸ਼ੇ ਦੌਰਾਨ ਇਹ ਵੀ ਆ ਕਿ ਜਿੱਥੇ ਇੱਕ ਪਾਸੇ ਫੈਮਿਲੀ ਰੀਯੂਨੀਅਨ ਵਾਲੇ ਤੰਗ ਆਏ ਆ, ਉਹਨਾਂ ਨੂੰ 2 ਸਾਲ ਘੱਟੋ ਘੱਟ TRC ਤੋਂ ਬਾਹਰ ਰੈਜ਼ੀਡੈਂਸ ਬਾਅਦ ਹੁਣ ਆਪਣੀ ਵਾਈਫ ਨੂੰ ਜਾਂ ਆਪਣੇ ਘਰ ਵਾਲੇ ਨੂੰ ਕੋਈ ਵੀ ਹੈ ਤੁਸੀਂ ਆਪਣਾ ਪਾਰਟਨਰ ਮੰਗਾ ਸਕਦੇ ਆ। ਇਹ ਚੀਜ਼ ਲਾਗੂ ਹੋ ਗਈ। ਪਰ ਜਿਹੜੀ 10 ਸਾਲ ਵਾਲੀ ਆ ਫਿਲਹਾਲ ਇਹ ਲਟਕੀ ਆ, ਕਿਉਂਕਿ ਕੋਰਟ ਨੇ ਦੁਬਾਰਾ ਇਹਨਾਂ ਨੂੰ ਕਿਹਾ ਸੀਗਾ ਕੋਈ ਠੋਸ ਮੁੱਦਾ ਤੁਸੀਂ ਮੈਨੂੰ ਇਹੋ ਜਿਹਾ ਦਿਓ ਜਿਸ ਤੇ ਹਿਊਮੈਨਿਟੇਰੀਅਨ ਗਰਾਊਂਡ ਦੇ ਆਧਾਰ ਤੇ ਐਂਟੀਗ੍ਰਿਟੀ ਤੇ ਬੰਦੇ ਦੀ ਡਿਗਨਿਟੀ ਨੂੰ ਕੋਈ ਸੱਟ ਨਾ ਲੱਗੇ, ਤੇ ਇਹ ਬਿਲਕੁਲ ਯੂਰਪ ਯੂਨੀਅਨ ਦੇ ਕਾਨੂੰਨਾਂ ਮੁਤਾਲਕ ਹੋਵੇ, ਤਾਂ ਆਪਾਂ ਇਸ ਨੂੰ ਪਾਸ ਕਰਾਂਗੇ। 10 ਸਾਲ ਵਾਲਾ ਵੈਸੇ ਨਹੀਂ ਹੋਏਗਾ। ਸੋ ਜਿਹੜੇ ਬਹੁਤ ਸਾਰੇ ਲਾਗੇ ਆ ਪਾਸਪੋਰਟ ਅਪਲਾਈ ਕਰਨ ਦੇ, ਸੋ ਉਹਨਾਂ ਨੂੰ ਮੇਰੀ ਇਹੀ ਸੁਝਾਅ ਆ, ਅੱਜ ਹੀ ਜੇ ਤੁਸੀਂ ਨਹੀਂ ਵਕੀਲ ਕੀਤਾ, ਕਿਸੇ ਚੰਗੇ ਵਕੀਲ ਦੀ ਝੋਲੀ ਚੱਕਦੀ ਨਹੀਂ, ਕਿਸੇ ਚੰਗੇ ਵਕੀਲ ਨਾਲ ਸਲਾਹ ਕਰਕੇ ਜਲਦ ਤੋਂ ਜਲਦ ਆਪਣਾ ਜਿਹੜਾ ਪਾਸਪੋਰਟ ਲਾ ਦਿਓ। ਕਿਉਂਕਿ ਵਕੀਲ ਤੁਹਾਨੂੰ ਪੂਰੇ ਲੀਗਲ ਤੇ ਅਥੈਂਟਿਕ ਵੇ ਨਾਲ ਦੱਸ ਸਕਦਾ ਕਿਹੜੇ ਕਾਗਜ਼ ਤੁਹਾਨੂੰ ਲਾ ਕੇ ਪਾਸਪੋਰਟ ਤੁਸੀਂ ਅਪਲਾਈ ਕਰ ਸਕਦੇ ਆ। ਤੇ ਐਮਾ ਤੋਂ ਤੁਸੀਂ ਡੈਕਲੇਰੇਸ਼ਨ ਸਰਟੀਫਿਕੇਟ ਵੀ ਵਕੀਲ ਥਰੂ ਹੀ ਲੈ ਸਕਦੇ ਆ ਜਾਂ ਕੋਰਟ ਥਰੂ। ਕਿਉਂਕਿ ਐਮਾ ਨੇ ਜੇ ਤੁਸੀਂ ਜਾ ਕੇ ਉਹਨੂੰ ਕਹੋਗੇ ਮੈਨੂੰ ਡੈਕਲੇਰੇਸ਼ਨ ਸਰਟੀਫਿਕੇਟ ਦੇ ਦਿਓ, ਮੈਂ ਆਪਣੀ ਸਿਟੀਜ਼ਨਸ਼ਿਪ ਵਾਸਤੇ ਚਾਹੀਦਾ, ਤਾਂ ਤੁਹਾਨੂੰ ਨਹੀਂ ਮਿਲੇਗਾ। ਕਿਉਂਕਿ ਬੰਦਿਆਂ ਨੂੰ TRC ਨਹੀਂ ਮਿਲ ਰਹੀ, ਸਰਟੀਫਿਕੇਟ ਤਾਂ ਦੂਰ ਦੀ ਗੱਲ ਆ ਤੁਹਾਨੂੰ ਦੇ ਦੂਗੇ। ਸੋ ਜੇ ਤੁਸੀਂ ਲਾਗੇ ਪਹੁੰਚ ਗਏ ਆ, ਪਰ ਇੰਨਾ ਜ਼ਰੂਰ ਆ ਕਿ ਹੁਣ ਤੁਹਾਨੂੰ TRC ਤੋਂ 5 ਸਾਲ ਜਿਹੜੇ ਕਾਊਂਟ ਹੋਣੇ ਆ। ਜਿਹੜਾ ਅੱਗੇ ਫਾਈਲ ਸੀ ਜਦ ਦੀ ਲੌਗ ਹੋਈ, ਉੱਤੋਂ 5 ਸਾਲ ਵਾਲਾ ਸਿਸਟਮ ਇਹਨਾਂ ਨੇ ਚੇਗਾ ਨੇ ਉਹ ਅਪਰੂਵ ਜ਼ਰੂਰ ਕਰਾ ਲਿਆ। ਬਈ ਹੁਣ ਫਾਈਲ ਜਦੋਂ ਤੁਸੀਂ ਲੌਗ ਹੋਈ ਆ ਉਦੋਂ ਤੋਂ ਜਿਹੜੇ 5 ਸਾਲ ਜਿਹੜੇ ਕਾਊਂਟ ਨਹੀਂ ਹੋਣੇ, ਜੋ ਕਿ ਪਿਛਲੇ ਸਾਲ ਇਹਦਾ ਚੱਲਦਾ ਸੀਗਾ, ਕਾਨੂੰਨ ਆਇਆ ਸੀਗਾ। ਸੋ ਇਸ ਕਰਕੇ ਹੁਣ ਜਦੋਂ TRC ਆ ਗਈ, ਜੇ ਉਸ ਤੋਂ ਬਾਅਦ ਤੁਹਾਨੂੰ 5 ਸਾਲ ਹੋ ਗਏ ਆ, ਤੁਹਾਡਾ A2 ਲੈਂਗੁਏਜ, ਸੋਸ਼ਲ ਐਂਟੀਗ੍ਰੇਸ਼ਨ
ਤੇ ਕਲਚਰ ਨਾਲ ਕੀ ਪ੍ਰੂਫ ਆ, ਤੇ ਲਗਾਤਾਰ 5 ਸਾਲ ਦੀ ਤੁਸੀਂ ਇੱਥੇ ਰਹੇ, ਉਹਦਾ ਪ੍ਰੂਫ ਤੁਹਾਡਾ ਨਿਫ ਫਾਈਨਾਂਸ ਆ, ਵਰਕ ਜੋ ਵੀ ਕੰਟਰੈਕਟ ਆ, ਸੋ ਇਹ ਸਾਰੀਆਂ ਚੀਜ਼ਾਂ ਨਾਲ ਲੱਗਣਗੀਆਂ। ਬਾਕੀ ਵਕੀਲ ਨਾਲ ਰਾਏ ਕਰਕੇ ਜਲਦ ਤੋਂ ਜਲਦ ਮੇਰੀ ਤਾਂ ਇਹੀ ਸਲਾਹ ਹੈ ਕਿ ਤੁਸੀਂ ਆਪਣਾ ਪਾਸਪੋਰਟ ਅਪਲਾਈ ਕਰ ਦਿਓ, ਤਾਂ ਕਿ ਤੁਸੀਂ ਜਿਹੜੇ 27 ਮੁਲਕ ਆ ਜਿਹੜੇ ਪੁਰਤਗਾਲ ਦੇ ਪਾਸਪੋਰਟ ਨਾਲ ਬਿਨਾਂ ਕਿਸੇ ਰੋਕ ਟੋਕ ਘੁੰਮ ਵੀ ਸਕਦੇ ਆ, ਜੋ ਕਿ ਕਾਰਡ ਤੇ ਵੀ ਘੁੰਮ ਸਕਦੇ ਆ, ਪਰ ਬਿਨਾਂ ਰੋਕ ਟੋਕ ਤੁਸੀਂ ਜਿੰਨਾ ਮਰਜ਼ੀ ਦੇਰ ਉੱਥੇ ਰਹਿ ਸਕਦੇ ਆ ਕਿਸੇ ਵੀ 27 ਮੁਲਕਾਂ ਯੂਰਪ 'ਚ, ਤੇ ਕੰਮ ਵੀ ਕਰ ਸਕਦੇ ਆ। 100 ਜਿਹੜੇ 74 ਮੁਲਕ ਆ, ਕਿਉਂਕਿ ਜਿਹੜੇ ਅਪ ਡਾਊਨ ਹੁੰਦੇ ਰਹਿੰਦੇ ਆ, ਕਦੇ 190 ਹੋ ਜਾਂਦੇ, ਕਦੇ 180 ਹੋ ਜਾਂਦੇ, ਹਰੇਕ ਸਾਲ 2 ਵਾਰ ਲਿਸਟ ਆਉਂਦੀ ਹੈ ਪਾਸਪੋਰਟ ਰੇਟਿੰਗਸ, ਉਹ ਅਪ ਡਾਊਨ ਹੁੰਦੀ ਰਹਿੰਦੀ। ਫਿਲਹਾਲ 174 ਜਿਹੜੇ ਮੁਲਕ ਆ ਤੁਸੀਂ ਉਹ ਵੀ ਘੁੰਮ ਸਕਦੇ ਆ। ਸੋ ਇਸ ਕਰਕੇ ਉਹ ਵੀ ਵੀਜ਼ਾ ਫਰੀ, ਟਿਕਟ ਲਓ ਤੇ ਚੜ੍ਹ ਜਾਓ, ਚਾਹੇ ਉਹ ਕੈਨੇਡਾ ਵਾ, ਚਾਹੇ ਅਮਰੀਕਾ ਵਾ, ਨਿਊਜ਼ੀਲੈਂਡ, ਆਸਟ੍ਰੇਲੀਆ ਵਾ। ਸੋ ਇਹ ਪਾਵਰ ਆ ਪੁਰਤਗਾਲ ਦੇ ਪਾਸਪੋਰਟ ਦੀ। ਸੋ ਜੇ ਤੁਸੀਂ ਸੋਚ ਰਹੇ ਆ ਪਾਸਪੋਰਟ ਤੁਹਾਡਾ, ਤੁਸੀਂ ਐਲੀਜੀਬਲ ਹੋ, ਅੱਜ ਹੀ ਕਿਸੇ ਚੰਗੇ ਵਕੀਲ ਦੀ ਸਲਾਹ ਲੈ ਕੇ ਅਪਲਾਈ ਕਰੋ। ਮੈਂ ਸੋਚਿਆ ਜਿਹੜੀ ਜਾਣਕਾਰੀ ਤੁਹਾਨੂੰ ਸਾਂਝੀ ਕਰਦਾ ਕਿ ਹੱਲੇ ਵੀ ਸਟਿਲ 5 ਸਾਲ ਦਾ ਜਿਹੜਾ ਸਿਟੀਜ਼ਨਸ਼ਿਪ ਲਾ ਚੱਲ ਰਿਹਾ, ਕਿਉਂਕਿ ਬਹੁਤ ਉਮਰ 10 ਸਾਲ ਦਾ ਜਿਹੜੀਆਂ ਵੀਡੀਓ ਸਪਰੈਡ ਕਰ ਰਹੇ ਆ। ਸੋ ਘਬਰਾਉਣ ਦੀ ਲੋੜ ਨਹੀਂ ਹੈ, ਜਿੱਦਾਂ ਕੋਈ ਅਪਡੇਟ ਆਉਂਦੀ ਆ ਆਪਾਂ ਤੁਹਾਨੂੰ ਸਾਂਝੀ ਕਰਾਂਗੇ। ਸੋ ਇਸ ਜਾਣਕਾਰੀ ਨੂੰ ਦਬ ਕੇ ਸ਼ੇਅਰ ਕਰ ਦਿਓ, ਲਾਈਕ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿਵੇਂ ਲੱਗੀ। ਮਿਲਦੇ ਆ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।